ਸਾਰੇ ਵੀਰਾਂ ਤੇ ਭੈਣਾਂ ਨੂੰ ਸਤਿ ਸ੍ਰੀ ਅਕਾਲ। ਬਈ ਤੀਜੇ ਸੂਏ ਮੱਝ ਵਿਕਾਊ ਹੈਗੀ, ਸੱਜਰ ਸੂਈ ਹੈ ਵੀਰੇ। 10 ਕੁ ਦਿਨ ਸੂਈ ਨੂੰ ਹੋਇਆ ਕਿ ਕੱਦ ਕਾਠ ਦੀ ਪੂਰੀ ਵੱਡੀ ਹੈਗੇ ਤੇ ਥਣ ਥੁਣਾ ਦੀ ਪੂਰੀ ਵਧੀਆ ਹੈਗੀ ਤੇ ਹਵਾਨੇ ਦਾ ਬਹੁਤ ਵਧੀਆ ਹਵਾਨਾ ਗਾ ਤੇ ਪੈਠ ਪੂੜੇ ਦੀ ਪੂਰੀ ਚੰਗੀ ਹੈਗੀ ਤੇ ਦੁੱਧ ਦੇ ਥੱਲੇ ਹੁਣ 10 ਲੀਟਰ ਵੀਰੇ ਤਿਆਰ ਆ, ਬੰਦਾ ਭਾਵੇਂ ਤੋੜ ਕੇ ਲੈ ਜੇ। ਤੇ ਬਾਈ ਆ ਰੇਟ ਵੀਰੇ 92,000 ਰੁਪਇਆ ਕਰਦੇ ਹੈਗੇ ਤੇ 90,000 ਰੁਪਏ ਦੇ ਦੇਣਗੇ। ਦੁੱਲੇ ਵਾਲਾ ਪਿੰਡ ਹੈ ਵੀਰੇ, ਬਠਿੰਡਾ ਜ਼ਿਲ੍ਹਾ, ਹਲਕਾ ਰਾਮਪੁਰਾ, ਫੂਲ ਭਦੌੜ ਤੇ ਭਾਈ ਰੂਏ ਵਿਚਾਲੇ ਪਿੰਡ।